ਗੁਰੂ ਸਵਾਰੇ ਸਤਸੰਗੀ ਜਨੋ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਡੱਖਣੇ ਮਹੱਲਾ ਪੰਜਵਾਂ ਪੋਰੀ ਭਰਮ ਵੰਜਾਏ ਪਰੀ ਮੁਹੱਬਤ ਹਿੱਕ ਤੂੰ ਜਿੱਥੋਂ ਵੰਜੈ ਜਾਏ ਤਿੱਥਾਂ ਮੌਜੂਦ ਸੋਏ ਮਹੱਲਾ ਪੰਜਵਾ ਚੜਕੈ ਕੋੜੜੈ ਕੁੰਦੇ ਪਕੜਹਿ ਖੂੰਡੀ ਦੀ ਖੇਡਾਰੀ ਹੰਸਾਂ ਛੇਤੀ ਚਿੱਤ ਉਲਾਸ ਹੈ ਕੁੱਕੜ ਦੀ ਓਡਾਰੀ ਪੌੜੀ ਰਸਨਾ ਉਚਰੈ ਹਰ ਸਰਮਣੀ ਸੁਣੈ ਸੋ ਉਧਰੈ ਮਿੱਤਾ ਹਰ ਜਸ ਲਿਖੈ ਹੈ ਲਾਏ ਭਾਵਨੀ ਸੇ ਹਸਤ ਪਵਿੱਤਾ 68 ਤੀਰਥ ਮੱਜਨਾ ਸਭ ਪੁੰਨ ਤਿਨ ਕਿਤਾ ਸੰਸਾਰ ਸਾਗਰ ਤੇ ਉਦਰੇ ਵਿਖਿਆ ਗੜ ਜਿਤਾ ਨਾਨਕ ਲੜ ਲਾਏ ਉਧਾਰੈਨ ਦਇਓ ਸੇਵ ਅਮਿਤਾ ਸ਼ਲੋਕ ਮਹੱਲਾ ਪੰਜਵਾਂ ਤੰਦੜੇ ਕੁਲਾਹ ਚਿਤ ਨ ਆਵੈ ਹੇਕੜੋ ਨਾਨਕ ਸੇਈ ਤਨ ਫੁਟੰਨ ਜਿਨਾਂ ਸਾਈ ਵਿਸਰੈ ਮਹੱਲਾ ਪੰਜਵਾਂ ਪਰੇਤੋਂ ਕੀ ਤੋਨ ਦੇਵਤਾ ਤਿਨ ਕਰਨੇ ਹਾਰੇ ਸਬੇ ਸਿੱਖ ਉਬਾਰੇਨ ਪ੍ਰਭ ਕਾਜ ਸਵਾਰੇ ਨਿੰਦਕ ਪਕੜ ਪਛਾੜਿ ਅਨ ਝੂਠੇ ਦਰਬਾਰੇ ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ ਪੌੜੀ ਪ੍ਰਭ ਬੇਅੰਤ ਕਿਛ ਅੰਤ ਨਾਹੀਂ ਸਭ ਤਿਸੈ ਕਰਣਾ ਅਗੰ ਅਗੋਚਰ ਸਾਹਿਬੋ ਜੀਆ ਕਾ ਪਰਣਾ ਹਸਤ ਦੇ ਪ੍ਰਤ ਪਾਲਦਾ ਭਰਨ ਪੋਖਣ ਕਰਣਾ ਮਿਹਰਵਾਨ ਬਖਸਿੰਧ ਆਪ ਜਪ ਸਚੇ ਤਰਣਾ ਜੋ ਤੁਧ ਭਾਵੈ ਸੋ ਭਲਾ ਨਾਨਕ ਦਾਸ ਸਰਣਾ ਸ਼ਲੋਕ ਮਹੱਲਾ 5ਵਾਂ ਤਿੰਨਾ ਭੁਖ ਨਾ ਕਾਰਹੀ ਜਿਸ ਦਾ ਪ੍ਰਭ ਹੈ ਸੋਏ ਨਾਨਕ ਚਰਣੀ ਲੱਗੇ ਆ ਉਦਰੈ ਸਭੋ ਕੋਇ ਮਹੱਲਾ ਪੰਜਵਾ ਜਾਚਕ ਮੰਗੈ ਨਿਤ ਨਾਮ ਸਾਹਿਬ ਕਰੇ ਕਬੂਲ ਨਾਨਕ ਪਰਮੇਸ਼ਰ ਜਜਮਾਨ ਤਿਸ ਹੈ ਭੁਖ ਨਾ ਮੂਲ ਪੌੜੀ ਮਨ ਰਤਾ ਗੋਵਿੰਦ ਸੰਗ ਸਚ ਭੋਜਨ ਜੋੜੇ ਪ੍ਰੀਤ ਲੱਗੀ ਹਰ ਨਾਮ ਸਿਉ ਏ ਹਸਤੀ ਕੋੜੇ ਰਾਜ ਮਿਲਖ ਖੁਸ਼ੀਆਂ ਕਣੀ ਧਿਆਏ ਮੁਖ ਨਾ ਮੋੜੇ ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ ਨਾਨਕ ਮਨ ਤਨ ਚਾਉ ਇਹੋ ਨਿਤ ਪ੍ਰਭ ਕਉ ਲੋੜੇ ਸੁਧ ਕੀਚੇ ਰਾਗ ਗੌੜੀ ਭਗਤਾਂ ਕੀ ਬਾਣੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਗੌੜੀ ਗਵਾਰੇਰੀ ਸ੍ਰੀ ਕਬੀਰ ਜੀਓ ਕੇ ਚੌਪ ਦੇ 14 ਅਬ ਮੋਹ ਜਲਤ RAM ਜਲ ਪਾਇਆ RAM ਉਦਕ ਤਨ ਜਲਤ 부ਝਾਇਆ ਰਹਾਉ ਮਨ ਮਾਰਣ ਕਾਰਣ ਬਨ ਜਾਈਐ ਸੋ ਜਲ ਬਿਨ ਭਗਵੰਤ ਨ ਪਾਈਐ ਜਿਹ ਪਾਵਕ ਸੁਰ ਨਰ ਹੈ ਜਾਰੇ RAM ਉਦਕ ਜਨ ਜਲਤ ਉਬਾਰੇ ਭਵ ਸਾਗਰ ਸੁਖ ਸਾਗਰ ਮਾਹੀ ਪੀਵ ਰਹੇ ਜਲ ਨਿਕੁਟਤ ਨਾਹੀ ਕਹ ਕਬੀਰ ਭਜ ਸਰਿੰਗ ਪਾਨੀ RAM ਉਦਕ ਮੇਰੀ ਤਿਖਾ 부ਝਾਨੀ ਗਉੜੀ ਕਬੀਰ ਜੀ ਮਾਧੋ ਜਲ ਕੀ ਪਿਆਸ ਨਾ ਜਾਏ ਜਲ ਮਹ ਅਗਨ ਉਠੀ ਅਦਕਾਇ ਰਹਾਉ ਤੂੰ ਜਲ ਨਿਦ ਹਉ ਜਲ ਕਾ ਮੀਨ ਜਲ ਮਹ ਰਹਉ ਜਲ ਹੈ ਬਿਨ ਖੀਨ ਤੂੰ ਪਿੰਜਰ ਹਉ ਸੂਟਾ ਤੋਰ ਜਮ ਮੰਜਾਰ ਕਹਾ ਕਰੈ ਮੋਰ ਤੂੰ ਤਰਵਰ ਹਉ ਪੰਖੀ ਆਹੇ ਮੰਦ ਭਾਗੀ ਤੇਰੋ ਦਰਸ਼ਨ ਨਾਹੇ ਤੂੰ ਸਤਿਗੁਰ ਹਉ ਨਉ ਤਨ ਚੇਲਾ ਕਹਿ ਕਬੀਰ ਮਿਲ ਅੰਤ ਕੀ ਬੇਲਾ ਗਉੜੀ ਕਬੀਰ ਜੀ ਜਬ ਹਮ ਏਕੋ ਏਕ ਕਰ ਜਾਣਿਆ ਤਬ ਲੁਗ ਹੈ ਕਾਹੇ ਦੁਖ ਮਾਨਿਆ ਹਮ ਅਪਤ ਹੈ ਆਪਣੀ ਪਤ ਖੋਈ ਹਮਰੈ ਖੋਜ ਪਰੋ ਮਤ ਕੋਈ ਰਹਾਉ ਅਮ ਮੰਦੇ ਮੰਦੇ ਮਨ ਮਹੀਂ ਸਾਜ ਪਾਤ ਕਾਹੂ ਸਿਓ ਨਾਹੀ ਪਤ ਅਪਤ ਤਾਂ ਕੀ ਨਹੀਂ ਲਾਜ ਤਬ ਜਨ ਹੋਗੇ ਜਬ ਉਗਰੇ ਗੋ ਪਾਜ ਕਹੋ ਕਬੀਰ ਪਤ ਹਰ ਪਰਵਾਨ ਸਰਬ ਤਿਆਗ ਭਜ ਕੇਵਲ RAM ਗੌੜੀ ਕਬੀਰ ਜੀ ਨਗਨ ਫਿਰਤ ਜੋ ਪਾਈਏ ਜੋਗ ਬਨ ਕਾ ਮਿਰਗ ਮੁਕਤ ਸਭ ਹੋਗ ਕਿਆ ਨਾਂਗੇ ਕਿਆ ਬੰਦੇ ਚਾਮ ਜਬ ਨਹੀਂ ਚੀਨਸ ਆਤਮ ਰਾਮ ਰਹਾਉ ਮੂंड मुंडाए ਜੋ ਸਿਧ ਪਾਈ ਮੁਕਤੀ ਭੇਡ ਨ ਗਈਆ ਕਾਈ ਬਿੰਦ ਰਾਖ ਜੋ ਤਰੀਏ ਭਾਈ ਖੁਸਰੈ ਕਿਉ ਨ ਪਰਮਗਤ ਪਾਈ ਕਹੋ ਕਬੀਰ ਸੁਨੋ ਨਰ ਭਾਈ RAM ਨਾਮ ਬਿਨ ਕਿਨ ਗਤ ਪਾਈ ਗਉੜੀ ਕਬੀਰ ਜੀ ਸੰਧਿਆ ਪ੍ਰਾਤ ਇਸਨਾਨ ਕਰਾਈ ਜਿਉ ਭਏ ਦਾਦਰ ਪਾਣੀ ਮਾਹੀ ਜਾਉ ਪੈ RAM RAM ਰਤ ਨਹੀਂ ਤੇ ਸਭ ਧਰਮ ਰਾਏ ਕਹਿ ਜਾਹੀ ਰਹਾਉ ਕਾਇਆ ਰਤ ਬਹੁ ਰੂਪ ਰਚਾਈ ਤਿਨ ਕਉ ਦਇਆ ਸੁਪਨੇ ਭੀ ਨਾਹੀ ਚਾਰ ਚਰਨ ਕਰਹਿ ਬਹੁ ਆਗਰ ਸਾਧੂ ਸੁਖ ਪਾਵਹਿ ਕਲ ਸਾਗਰ ਕਹੋ ਕਬੀਰ ਬਹੁ ਕਾਇ ਕਰੀਜੈ ਸਰਬਸ ਛੋੜ ਮਹਾਰਸ ਪੀਜੈ ਕਬੀਰ ਜੀ ਗੌੜੀ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ ਜੋ ਕੈਰਦਾ ਪਾਉ ਹੈ ਦੂਜਾ ਰੇ ਜਨ ਮਨ ਮਾਧਵ ਸਿਉ ਲਾਈਐ ਚਤੁਰਾਈ ਨਾ ਚਤੁਰ ਪੁਜ ਪਾਈਐ ਰਹਾਉ ਪਰ ਹਰ ਲੋਭ ਅਰ ਲੋਕਾਚਾਰ ਪਰ ਹਰ ਕਾਮ ਕ્રોਧ ਅਹੰਕਾਰ ਕਰਮ ਕਰਤ ਬੱਧੇ ਅਹਮੇਵ ਮਿਲ ਪਥਰ ਕੀ ਕਰਹੀ ਸੇਵ ਕਹੋ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗੁਰਾਇ ਗੌੜੀ ਕਬੀਰ ਜੀ ਗਰਬ ਵਾਸ ਮੈਂ ਕੁੱਲ ਨਹੀਂ ਜਾਂਦੀ ਬ੍ਰह्मबिੰਦ ਤੇ ਸਭ ਉਤਪਾਤੀ ਕਹੋ ਰੇ ਪੰਡਿਤ ਬਾਮਨ ਕਬ ਕੇ ਹੋਏ ਬਾਮਨ ਕਹਿ ਕਹਿ ਜਨਮ ਮਤ ਖੋਏ ਰਹਾਉ ਜੋ ਤੂੰ ਬ੍ਰਾਹਮਣ ਬ੍ਰਹਮਣੀ ਜਾਇਆ ਤਉ ਆਨ ਬਾਟ ਕਾਹੇ ਨਹੀਂ ਆਇਆ ਤゥム ਕਤ ਬ੍ਰਹਮਣ ਹਮ ਕਤ ਸੂਦ ਹਮ ਕਤ ਲੋਹੂ ਤゥム ਕਤ ਦੂਧ ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਹਮਣ ਕਹੀਅਤ ਹੈ ਹਮਾਰਾ ਗੌੜੀ ਕਬੀਰ ਜੀ ਅੰਧਕਾਰ ਸੁਖ ਕਬਹ ਨਾ ਸੋਈ ਹੈ ਰਾਜ ਰੰਕ ਦੂ ਮਿਲ ਰੋਈ ਹੈ ਜਉ ਪੈ ਰਸਨਾ RAM ਨ ਕਹਿਬੋ ਉਪਜਤ ਬਿਨਸਤ ਰੋਵਤ ਰਹਬੋ ਰਹਾਉ ਜਸ ਦੇਖੀਐ ਤਰ ਵਰ ਕੀ ਛਾਇਆ ਪ੍ਰਾਨ ਗਏ ਕਹੋ ਕਾਂ ਕੀ ਮਾਇਆ ਜਸ ਜੰਤੀ ਮਹਿ ਜੀਉ ਸਮਾਨਾ ਮੂਏ ਮਰਮ ਕੋ ਕਾ ਕਰ ਜਾਨਾ ਹੰਸਾ ਸਰਵਰ ਕਾਲ ਸਰੀਰ RAM ਰਸਾਇਣ ਪਿਓ ਰੇ ਕਬੀਰ ਗੌੜੀ ਕਬੀਰ ਜੀ ਜੋਤ ਕੀ ਜਾਤ ਜਾਤ ਕੀ ਜੋਤੀ ਤਿਤ ਲਾਗੇ ਕੰਚੂਆ ਫਲ ਮੋਤੀ ਕਵਨ ਸੋ ਘਰ ਜੋ ਨਿਰਭਾਉ ਕਹੀਐ ਭਾਉ ਭਜ ਜਾਏ ਅਬੈ ਹੋਏ ਰਹੀਐ ਰਹਾਉ ਤਟ ਤੀਰਥ ਨਹੀਂ ਮਨ ਪਤੀ ਆਏ ਚਾਰ ਅਚਾਰ ਰਹੇ ੁਰਝਾਏ ਪਾਪ ਪੁੰਨ ਦੋਇ ਏਕ ਸਮਾਨ ਨਿਜ ਘਰ ਪਰਸ ਤਜਹੁ ਗੁਨ ਆਨ ਕਬੀਰ ਨਿਰਗੁਣ ਨਾਮ ਨਾ ਰੋਸ ਇਸ ਪਰਚਾਏ ਪਰਚ ਰਹੋ ਏਸ ਗੌੜੀ ਕਬੀਰ ਜੀ ਜੋ ਜਨ ਪਰਮਿਤ ਪਰਮਨ ਜਾਨਾ ਬਾਤਨ ਹੀ ਬੇਕੁੰਠ ਸਮਾਨਾ ਨਾ ਜਾਣ ਬੈਕੁੰਠ ਕਹਾਹੀ ਜਾਨ ਜਾਨ ਸਭ ਕਹ ਤਹਾਹੀ ਰਹਾਉ ਕਹਿਨ ਕਹਾਵਨ ਨਹ ਪਤੀਈ ਹੈ ਤਉ ਮਨ ਜਾਣੈ ਜਾਤੇ ਹਾਉ ਮੈਂ ਜਈ ਹੈ ਜਬ ਲਗ ਮਨ ਬੈਕੁੰਠ ਕੀ ਆਸ ਤਬ ਲਗ ਹੋਏ ਨਹੀਂ ਚਰਨ ਨਿਵਾਸ ਕਹੋ ਕਬੀਰ ਇਹ ਕਹੀਐ ਕਾਹੇ ਸਾਧ ਸੰਗਤ ਬੈਕੁੰਠਾ ਆਹੇ ਗੌੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ ਨੈਨੋ ਦੇਖਤ ਇਹੋ ਜਗ ਜਾਈ ਲਾਜ ਨਾ ਮਰਹੋ ਕਹੋ ਕਰ ਮੇਰਾ ਅੰਤ ਕੀ ਬਾਾਰ ਨਹੀਂ ਕਛ ਤੇਰਾ ਰਹਾਉ ਅਨੇਕ ਯਤਨ ਕਰ ਕਾਇਆ ਪਾਲੀ ਮਰਤੀ ਬਾਾਰ ਅਗਨ ਸੰਗ ਜਾਲੀ ਚੋਆ ਚੰਦਨ ਮਰਦਨ ਅੰਗਾ ਸੋ ਤਨ ਜਲੈ ਕਾਠ ਕੈ ਸੰਗਾ ਕਹੋ ਕਬੀਰ ਸੁਨਹੁ ਰੇ ਗੁੰਨੀਆਂ ਬਿਨ ਸੈ ਗੋ ਰੂਪ ਦੇਖੈ ਸਭ ਦੁਨੀਆਂ ਗਉੜੀ ਕਬੀਰ ਜੀ ਅਵਰ ਮੁਏ ਕਿਆ ਸੋਗ ਕਰੀਜੈ ਤਉ ਕੀਜੈ ਜੋ ਆਪ ਨਾ ਜੀਜੈ ਮੈਂ ਨਾ ਮਰਉ ਮਰਬੋ ਸੰਸਾਰਾ ਅਬ ਮੋਹਿ ਮਿਲਿਓ ਹੈ ਜੀ ਆਵਨ ਹਾਰਾ ਰਹਾਉ ਆ ਦੇਹੀ ਪਰਮਲ ਮਹ ਕੰਦਾ ਤਾ ਸੁਖ ਬਿਸਰੇ ਪਰਮਾਨੰਦਾ ਕੂਟਾ ਏਕ ਪੰਜ ਪੁਨਿਹਾਰੀ ਟੂਟੀ ਲਾਜ ਭਰੈ ਮਤ ਹਾਰੀ ਕਹੋ ਕਬੀਰ ਇਕ ਬੁੱਧ ਵਿਚਾਰੀ ਨਾ ਉਹ ਕੂਟਾ ਨਾ ਪਨਿਹਾਰੀ ਗੌੜੀ ਕਬੀਰ ਜੀ ਅਸਥਵਰ ਜੰਗਮ ਕੀਟ ਪਤੰਗਾ ਅਨੇਕ ਜਨਮ ਕੀਏ ਬਹੁਰੰਗਾ ਐਸੇ ਘਰ ਹਮ ਬਹੁਤ ਬਸਾਏ ਜਬ ਹਮ RAM ਗਰਭ ਹੋਏ ਆਏ ਰਹਾਉ ਜੋਗੀ ਜਤੀ ਤਪੀ ਬ੍ਰਹਮਚਾਰੀ ਕਬਹੂ ਰਾਜਾ ਛਤਰਪਤ ਕਬਹੂ ਪੇਖਾਰੀ ਸਾਕਤ ਮਰਹਿ ਸੰਤ ਸਭ ਜੀਵਹਿ ਰਾਮ ਰਸਾਇਣ ਰਸਨਾ ਪੀਵਹਿ ਕਹੋ ਕਬੀਰ ਪ੍ਰਭ ਕਿਰਪਾ ਕੀਜੈ ਹਾਰ ਪਰੇ ਅਬ ਪੂਰਾ ਦੀਜੈ ਗੌੜੀ ਕਬੀਰ ਜੀ ਕੀ ਨਾਲ ਰਲਾਈ ਲਿਖਿਆ ਮਹਲਾ ਪੰਜਵਾਂ ਐਸੋ ਅਚਰਜ ਦੇਖਿਓ ਕਬੀਰ ਦਦ ਕਹਿ ਭੋਲੇ ਬਿਰੋ ਲੈ ਨੀਰ ਰਹਾਉ ਹਰੀ ਅੰਗੂਰੀ ਗਧਾ ਚਰੈ ਨਿਤ ਉਠ ਹਾਸੈ ਹੀ ਗਏ ਮਰੈ ਮਾਤਾ ਪੈਸਾ ਅੰਮੋਹਾ ਜਾਏ ਕੁਦ ਕੁਦ ਚਰੈ ਰਸਾ ਤਲ ਪਾਇ ਕਹੋ ਕਬੀਰ ਪ੍ਰਗਟ ਭਈ ਖੇੜ ਲੇਲ ਕੋ ਝੁੰਗੈ ਨਿਤ ਭੇਡ RAM ਰਮਤ ਮਤ ਪ੍ਰਗਟੀ ਆਈ ਕਹੋ ਕਬੀਰ ਗੁਰ ਸੋਝੀ ਪਾਈ ਗਉੜੀ ਕਬੀਰ ਜੀ ਪੰਚ ਪਦੇ ਜਿਉ ਜਲ ਛੋੜ ਬਾਹਰ ਭਇਓ ਮੀਨਾ ਪੂਰਬ ਜਨਮ ਹਉ ਤਪ ਕਾਹੀਨਾ ਅਬ ਕਹੋ RAM ਕਵਨ ਗਤ ਮੋਰੀ ਤਜੀਲੇ ਬਨਾਰਸ ਮਤ ਭਈ ਥੋਰੀ ਰਹਾਉ ਸਗਲ ਜਨਮ ਸਿਵਪੁਰੀ ਗਵਾਇਆ ਮਰਤੀ ਬਾਰ ਮਗਹਰ ਉਠ ਆਇਆ ਬਹੁਤ ਬਰਸ ਤਪ ਕੀ ਆਕਾਸੀ ਮਰਨ ਭਇਆ ਮਗਹਰ ਕੀ 바ਸੀ ਕਾਸੀ ਮਗਹਰ ਸਮ ਵਿਚਾਰੀ ਓਛੀ ਭਗਤ ਕੈਸੇ ਉਤਰਸ ਪਾਰੀ ਕਹੋ ਗੁਰ ਗਜ ਸਿਵ ਸਭ ਕੋ ਜਾਣੈ ਮੋਆ ਕਬੀਰ ਰਮਤਿ ਸ੍ਰੀ ਰਾਮੈ ਗੌੜੀ ਕਬੀਰ ਜੀ ਚੋਆ ਚੰਦਨ ਮਰਦਨ ਅੰਗਾ ਸੋ ਤਨ ਜਲੇ ਕਾਠ ਕੈ ਸੰਗਾ ਇਸ ਤਨ ਧਨ ਕੀ ਕਵਨ ਬਡਾਈ ਧਰਨ ਪਰ ਉਰਵਾਰ ਨਾ ਜਾਈ ਰਹਾਉ ਰਾਤ ਜੇ ਸੋਵਹਿ ਦਿਨ ਕਰਹਿ ਕਾਮ ਇਕ ਖਿਨ ਲੇਹੇ ਨਾ ਹਰ ਕੋ ਨਾਮ ਹਾਥ ਤਡੋਰ ਮੁਖ ਖਾਇਓ ਤੰਬੂਰ ਮਰਤੀ ਬਾਰ ਕਸ ਬੰਧਿਓ ਚੋਰ ਗੁਰਮਤਿ ਰਸ ਰਸ ਹਰ ਗੁਨ ਗਾਵੇ ਰਾਮੈ ਰਾਮ ਰਮਤ ਸੁਖ ਪਾਵੇ ਕਿਰਪਾ ਕਰ ਕੈ ਨਾਮ ਦਰੜਾਈ ਹਰ ਹਰ ਬਾਸ ਸੁਗੰਧ ਬਸਾਈ ਕਹਿਤ ਕਬੀਰ ਚੇਤਰੇ ਅੰਧਾ ਸਤਿ ਰਾਮ ਝੂਠਾ ਸਭ ਤੰਦਾ ਗੌੜੀ ਕਬੀਰ ਜੀ 팃ਦੇ ਚਾਰ ਤੁਕੇ ਜਮ ਤੇ ਉਲਟ ਭਏ ਹੈ RAM ਦੁਖ ਬਿਨ ਸੇ ਸੁਖ ਕੀਓ ਬਿਸ RAM ਬੈਰੀ ਉਲਟ ਭਏ ਹੈ ਮੀਤਾ ਸਾਕਤ ਉਲਟ ਸੁਜਨ ਭਏ ਚੀਤਾ ਅਬ 모ਹੇ ਸਰਬ ਕੁਸਲ ਕਰਮਾਨਿਆ ਸ਼ਾਂਤ ਭਈ ਜਬ ਗੋਬਿੰਦ ਜਾਣਿਆ ਰਹਾਉ ਤਨ ਮਹਿ ਹੋਤੀ ਕੋਟ ਉਪਾਧ ਉਲਟ ਭਈ ਸੁਖ ਸਹਿਜ ਸਮਾਦ ਆਪ ਪਛਾਨੈ ਆਪੈ ਆਪ ਰੋਗ ਨ ਬਿਆਪੈ ਤੀਨੋਂ ਤਾਪ ਅਬ ਮਨ ਉਲਟ ਸਨਾਤਨ ਹੁਵਾ ਤਬ ਜਾਣਿਆ ਜਬ ਜੀਵਤ ਮੂਵਾ ਕਹੋ ਕਬੀਰ ਸੁਖ ਸਹਿਜ ਸਮਾਵੋ ਆਪਨਾ ਡਰੋ ਨਾ ਅਵਰ ਡਰਾਵੋ ਗਉੜੀ ਕਬੀਰ ਜੀ ਪਿੰਡ ਮੂਏ ਜਿਉ ਕਹਿ ਕਰ ਜਾਤਾ ਸਬਦ ਅਤੀਤ ਅਨਾਹਦ ਰਾਤਾ ਜਿਨ ਰਾਮ ਜਾਣਿਆ ਤਿਨਹਿ ਪਛਾਨਿਆ ਜਿਉ ਗੂੰਗੇ ਸਾਕਰ ਮਨ ਮੰਨਿਆ ਐਸਾ ਗਿਆਨ ਕਥੈ ਬਨਵਾਰੀ ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ ਰਹਾਉ ਸੋ ਗੁਰ ਕਰਹੋ ਜੇ ਬਹੁਰ ਨ ਕਰਨਾ ਸੋ ਪਦ ਰਵਹੋ ਜੇ ਬਹੁਰ ਨ ਰਵਨਾ ਸੋ ਧਿਆਨ ਤਰਹੋ ਜੇ ਬਹੁਰ ਨ ਧਰਨਾ ਐਸੇ ਮਰਹੋ ਜੇ ਬਹੁਰ ਨ ਮਰਨਾ ਉਲਟੀ ਗੰਗਾ ਜਮਨ ਮਿਲਾਵੋ ਬਿਨ ਜਲ ਸੰਗਮ ਮਨ ਮਹਿ ਨਾਵੋ ਲੋਚਾ ਸੰਸਰ ਇਹੋ ਬਿਉਹਾਰਾ ਤਤ ਵਿਚਾਰ ਕਿਆ ਅਵਰ ਵਿਚਾਰਾ ਅਪ ਤੇਜ ਬਾਏ ਪ੍ਰਿਥਵੀ ਆਕਾਸਾ ਐਸੀ ਰਹਿਤ ਰਹੋ ਹਰ ਪਾਸਾ ਕਹੈ ਕਬੀਰ ਨਿਰੰਜਨ ਧਿਆਵੋ ਤਿਤ ਘਰ ਜਾਓ ਜੇ ਬਹੁਰ ਨਾ ਆਵੋ ਗੌੜੀ ਕਬੀਰ ਜੀ ਤਿਪ ਦੇ ਕੰਚਨ ਸਿਉ ਪਾਈਐ ਨਹੀਂ ਤੋਲ ਮਨ ਦੇ RAM ਲੀਆ ਹੈ ਮੋਲ ਅਬ ਮੋਹ RAM ਆਪਣਾ ਕਰ ਜਾਣਿਆ ਸਹਿਜ ਸੁਭਾਏ ਮੇਰਾ ਮਨ ਮਾਨਿਆ ਰਹਾਉ ਬ੍ਰਹਮ ਕਥ ਕਥ ਅੰਤ ਨਾ ਪਾਇਆ RAM ਭਗਤ ਬੈਠੇ ਘਰ ਆਇਆ ਕਹੋ ਕਬੀਰ ਚੰਚਲ ਮਤ ਤਿਆਗੀ ਕੇਵਲ RAM ਭਗਤ ਨਿਜ ਭਾਗੀ ਗੌੜੀ ਕਬੀਰ ਜੀ ਜਿਹ ਮਰਨ ਸਭ ਜਗਤ ਤਰਾਸਿਆ ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ ਅਬ ਕੈਸੇ ਮਰਉ ਮਰਨ ਮਨ ਮੰਨਿਆ ਮਰ ਮਰ ਜਾਤੇ ਜਿਨ RAM ਨਾ ਜਾਣਿਆ ਰਹਾਉ ਮਰਨੋ ਮਰਨ ਕਹੈ ਸਭ ਕੋਈ ਸਹਜੇ ਮਰੈ ਅਮਰ ਹੋਏ ਸੋਈ ਕਹੋ ਕਬੀਰ ਮਨ ਭਇਆ ਅਨੰਦਾ ਗਿਆ ਭਰਮ ਰਹਿਆ ਪਰਮਾਨੰਦਾ ਗਉੜੀ ਕਬੀਰ ਜੀ ਕਤ ਨਹੀਂ ਠੌਰ ਮੂਲ ਕਤ ਲਾਵੋ ਖੋਜਤ ਤਨ ਮਹਿ ਠੌਰ ਨਾ ਪਾਵੋ ਲਾਗੀ ਹੋਏ ਸੋ ਜਾਣੈ ਪੀਰ ਰਾਮ ਭਗਤ ਅਨਿਆਲੇ ਤੀਰ ਰਹਾਉ ਏਕ ਭਾਏ ਦੇਖੋ ਸਭ ਨਾਰੀ ਕਿਆ ਜਾਨੋ ਸਹ ਕੌਣ ਪਿਆਰੀ ਕਹੋ ਕਬੀਰ ਜਾ ਕੈ ਮਸਤਕ ਭਾਗ ਸਭ ਪਰ ਹਰ ਤਾਕਉ ਮਿਲੈ ਸੁਹਾਗ ਗਵੜੀ ਕਬੀਰ ਜੀ ਜਾ ਕੈ ਹਰ ਸਾ ठाकुर ਭਾਈ ਮੁਕਤ ਅਨੰਤ ਪੁਕਾਰਨ ਜਾਈ ਅਬ ਕਹੋ ਰਾਮ ਭਰੋਸਾ ਤੋਰਾ ਤਬ ਕਾਹੂ ਕਾ ਕਵਨ ਨਿਹੋਰਾ ਰਹਾਉ ਤੀਨ ਲੋਕ ਜਾ ਕੈ ਹੈ ਭਾਰ ਸੋ ਕਾਹੇ ਨਾ ਕਰੈ ਪ੍ਰਤਪਾਰ ਕਹੋ ਕਬੀਰ ਇਕ ਬੁੱਧ ਵਿਚਾਰੀ ਕਿਆ ਬਸ ਜੋ ਬਿਖ ਦੇ ਮਹਤਾਰੀ ਗੌੜੀ ਕਬੀਰ ਜੀ ਬਿਨ ਸਤ ਸਤੀ ਹੋਏ ਕੈਸੇ ਨਾਰ ਪੰਡਿਤ ਦੇਖੋ ਹਿਰਦੈ ਵਿਚਾਰ ਪ੍ਰੀਤ ਬਿਨਾ ਕੈਸੇ ਬੱਧਾ ਸਨੇਹ ਜਬ ਲਗ ਰਸ ਤਬ ਲਗ ਨਹੀਂ 네ਹ ਰਹਾਉ ਸਾਹਨ ਸਤ ਕਰੈ ਜੀਅ ਆਪਣੈ ਸੋ ਰਮਈ ਕਉ ਮਿਲੈ ਨ ਸੁਪਨੇ ਤਨ ਮਨ ਧਨ ਗ੍ਰਹਿ ਸੌਪ ਸਰੀਰ ਸੋਈ ਸੁਹਾਗਨ ਕਹੈ ਕਬੀਰ ਗਵੜੀ ਕਬੀਰ ਜੀ ਵਿਖਿਆ ਬਿਆਪਿਆ ਸਗਲ ਸੰਸਾਰ ਵਿਖਿਆ ਲੈ ਡੂਬੀ ਪਰਵਾਰ ਰੇ ਨਰ ਨਾਵ ਚੌੜ ਕਤ ਬੋੜੀ ਹਰ ਸਿਓ ਤੋੜ ਵਿਖਿਆ ਸੰਗ ਜੋੜੀ ਰਹਾਓ ਸੁਰ ਨਰ ਦਾਦੇ ਲਾਗੀ ਆਗ ਨਿਕਟ ਨੀਚ ਪਸ ਪੀਵਸ ਨਾ ਝਾਗ ਚਿਤਤ ਚਿਤਤ ਨਿਕਸਿਓ ਨੀਰ ਸੋ ਜਲ ਨਿਰਮਲ ਕਥਤ ਕਬੀਰ ਗਵੜੀ ਕਬੀਰ ਜੀ ਜਹੰ ਕੁਲ ਪੂਤ ਨਾ ਗਿਆਨ ਵਿਚਾਰੀ ਵਿਦਵਾ ਕਸ ਨਾ ਭਈ ਮਹਤਾਰੀ ਜੇ ਨਰ ਰਾਮ ਭਗਤ ਨਹਿ ਸਦੀ ਜਨਮਤ ਕਸ ਨਮੋ ਅਪਰਾਧੀ ਰਹਾਉ ਮੁਚ ਮੁਚ ਗਰਭ ਗਏ ਕੀਨ ਬਚਿਆ ਬੁੱਢ ਪੁਜ ਰੂਪ ਜਿਵੇਂ ਜਗ ਮਜਿਆ ਕਹੋ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਜੈਸੇ ਕੁਬਜ ਕ ਰੂਪ ਗੌੜੀ ਕਬੀਰ ਜੀ ਜੋ ਜਨ ਲੇਹੇ ਖਸਮ ਕਾ ਨਾਉ ਤਿਨ ਕੈ ਸਦ ਬਲ ਹਾਰੈ ਜਾ ਸੋ ਨਿਰਮਲ ਨਿਰਮਲ ਹਰ ਗੁਣ ਗਾਵੇ ਸੋ ਭਾਈ ਮੇਰਾ ਮਨ ਭਾਵੇ ਰਹਾਉ ਜਹ ਕਟ ਰਾਮ ਰਹਿਆ ਪਰਪੂਰ ਤਿਨ ਕੀ ਪਗ ਪੰਕਜ ਹਮ ਧੂਰ ਜਾਤ ਜੁਲਾਹਾ ਮਤ ਕਾ ਧੀਰ ਸਹਿਜ ਸਹਿਜ ਗੁਣ ਰਮੈ ਕਬੀਰ ਗਉੜੀ ਕਬੀਰ ਜੀ ਗगन ਰਸਾਲ ਚੋਐ ਮੇਰੀ ਬਾਠੀ ਸੰਚ ਮਹਾਰਸ ਤਨ ਭਇਆ ਕਾਠੀ ਓ ਆ ਕਉ ਕਹੀਐ ਸਹਿਜ ਮਤਵਾਰਾ ਪੀਵਤ RAM ਰਸ ਗਿਆਨ ਵਿਚਾਰਾ ਰਹਾਉ ਸਹਿਜ ਕਲਾਲਨ ਜਾਉ ਮਿਲ ਆਈ आनंद माते अन दिन जाय चीनत चीत निरंजन लाया कहो कबीर तौ अन पाओ पाया गौड़ी कबीर जी मन का स्वभाव मन है बेआपी मन है मार कवन सिद्ध थापी कवन सो मुन जो मन मारे मन को मार कहो किस तारै ਰਹਾਉ ਮਨ ਅੰਤਰ ਬੋਲੇ ਸਭ ਕੋਈ ਮਨ ਮਾਰੇ ਬਿਨ ਭਗਤ ਨਾ ਹੋਈ ਕਹੋ ਕਬੀਰ ਜੋ ਜਾਣੈ ਭਿਉ ਮਨ ਮਦਸੂਦਨ ਤ੍ਰਿ ਭਵਨ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ